अस्सलाम-ओ-अलैकुम। मैं डॉक्टर माहा अपने चैनल फूड और मैडिसन ਦੇ ਨਾਲ ਅੱਜ ਇਸ ਵੀਡੀਓ 'ਚ ਮੈਂ ਸ਼ੇਅਰ ਕਰਨ ਲੱਗੀ ਹਾਂ ਇੱਕ ਹੋਰ ਵਜ੍ਹਾ ਜਿਹਦੀ ਵਜ੍ਹਾ ਤੋਂ ਅਨੀਮੀਆ ਜਿਹਨੂੰ ਅਸੀਂ ਆਮ ਜ਼ੁਬਾਨ ਵਿੱਚ ਖੂਨ ਦੀ ਕਮੀ ਵੀ ਆਖੀਦਾ ਹੈ, ਜੋ ਇੱਕ ਬਹੁਤ ਹੀ ਕਾਮਨ ਔਰ ਬਹੁਤ ਜ਼ਿਆਦਾ ਜੋ ਆਮ ਹੈ ਵਜ੍ਹਾ ਖੂਨ ਦੀ ਕਮੀ ਦੀ, ਜਿਹਨੂੰ ਅਸੀਂ ਆਇਰਨ ਦੀ ਕਮੀ ਆਖੀਦਾ ਜਾਂ ਆਇਰਨ ਡੈਫੀਸ਼ੀਐਂਸੀ ਅਨੀਮੀਆ ਆਖੀਦਾ। ਉਹ ਮੈਂ ਪਹਿਲੇ ਸ਼ੇਅਰ ਕੀਤਾ ਸੀ ਔਰ ਉਹਦੇ ਨਾਲ ਹੋਰ ਕਾਫੀ ਸਾਰੀਆਂ ਵੀਡੀਓਜ਼ ਸ਼ੇਅਰ ਕੀਤੀਆਂ ਸਨ ਤਾਂ ਕਿ ਉਹ ਸਾਰੀ ਸਪੈਸ਼ਲੀ ਜਿਹੜੀਆਂ ਸਨ ਜੋ ਫੂਡ ਰਿਲੇਟਡ ਚੀਜ਼ਾਂ ਨੇ, ਜੋ ਅਸੀਂ ਡਿਫਰੈਂਟ ਖਾਣੇ ਦੀਆਂ ਚੀਜ਼ਾਂ ਨੇ, ਫਰੂਟਸ ਵਗੈਰਾ, ਜੋ ਕਿ ਆਇਰਨ ਦੀ ਕਮੀ ਵਿੱਚ ਬਹੁਤ ਜ਼ਿਆਦਾ ਮੁਫੀਦ ਸਾਬਿਤ ਹੁੰਦੇ ਨੇ। ਔਰ ਅੱਜ ਦੀ ਇਸ ਵੀਡੀਓ 'ਚ ਮੈਂ ਸ਼ੇਅਰ ਕਰਨ ਲੱਗੀ ਹਾਂ ਇੱਕ ਹੋਰ ਵਜ੍ਹਾ ਜੋ ਬਹੁਤ ਕਾਮਨ ਹੈ, ਜਿਹਦੀ ਵਜ੍ਹਾ ਤੋਂ ਅਨੀਮੀਆ ਜਾਂ ਖੂਨ ਦੀ ਕਮੀ ਹੋ ਜਾਂਦੀ ਹੈ ਔਰ ਦੇਖਦੇ ਹਾਂ ਕਿ ਉਹ ਕਿਹੜੀ ਵਜ੍ਹਾ। ਅੱਜ ਅਸੀਂ ਕਰਨ ਲੱਗੇ ਹਾਂ ਵਾਈਟਾਮਿਨ ਡੈਫੀਸ਼ੀਐਂਸੀ ਅਨੀਮੀਆ। वाइटामिन डेफिशिएंसी एनीमिया की है, जैसा कि ਇਹਦਾ ਨਾਂ ਹੀ ਹੈ ਕਿ ਵਾਈਟਾਮਿਨ ਦੀ ਕਮੀ ਜਾਂ ਡੈਫੀਸ਼ੀਐਂਸੀ ਦੀ ਵਜ੍ਹਾ ਤੋਂ ਅਨੀਮੀਆ ਹੋ ਜਾਂਦਾ ਹੈ। ਅਨੀਮੀਆ ਜਿਹਨੂੰ ਅਸੀਂ ਆਮ ਜ਼ੁਬਾਨ ਵਿੱਚ ਅਸੀਂ ਖੂਨ ਦੀ ਕਮੀ ਵੀ ਕਹਿ ਸਕਦੇ ਹਾਂ। ਔਰ ਦੋ ਐਸੇ ਵਾਈਟਾਮਿਨਸ ਨੇ ਜਿਨ੍ਹਾਂ ਦੀ ਕਮੀ ਦੇ ਨਾਲ ਖੂਨ ਦੀ ਕਮੀ ਹੋ ਜਾਂਦੀ ਹੈ ਔਰ ਉਹਨਾਂ 'ਚੋਂ ਇੱਕ ਜਿਹੜਾ ਜੈਸੇ ਕਿ ਸਕਰੀਨ 'ਤੇ ਨਜ਼ਰ ਆ ਰਿਹਾ B12 ਹੈ ਔਰ ਦੂਸਰਾ ਵਾਈਟਾਮਿਨ ਜਿਹੜਾ ਵੇ ਉਹ ਵੇ ਫੋਲੇਟ, ਉਹਨੂੰ ਅਸੀਂ ਆਖੀਦਾ ਹੈ ਜਾਂ ਤੁਸੀਂ ਉਹਨੂੰ ਫੋਲਿਕ ਐਸਿਡ ਵੀ ਕਹਿ ਸਕਦੇ ਹੋ ਜਾਂ B6 ਵੀ ਕਹਿ ਸਕਦੇ ਹੋ। ਹੁਣ ਅਗਰ ਇਹ ਦੋਨੋਂ ਵਾਈਟਾਮਿਨ ਜਿਹੜੇ ਨੇ ਅਗਰ ਇਹ ਡੈਫੀਸ਼ੀਐਂਟ ਹੋ ਜਾਣ ਤਾਂ ਉਹਨਾਂ ਦੇ ਨਾਲ ਹੁੰਦਾ ਕੀ ਹੈ, ਕਿਹਦੀ ਵਜ੍ਹਾ ਤੋਂ ਖੂਨ ਦੀ ਕਮੀ ਕਿਸ ਤਰ੍ਹਾਂ ਹੋ ਜਾਂਦੀ ਹੈ। ਖੂਨ ਦੀ ਕਮੀ ਇਸ ਤਰ੍ਹਾਂ ਹੋ ਜਾਂਦੀ ਹੈ ਕਿ ਅਗਰ ਇਹ ਦੋਨੋਂ ਵਾਈਟਾਮਿਨ ਜਿਹੜੇ ਨੇ, ਅਗਰ ਦੋਨੋਂ ਦੀ ਕਮੀ ਹੋਏ ਜਾਂ ਦੋਨੋਂ 'ਚੋਂ ਕਿਸੇ ਇੱਕ ਦੀ ਕਮੀ ਹੋਏ, ਅਤੇ ਜਿਹੜੇ ਖੂਨ ਦੇ ਅੰਦਰ ਸੈਲਸ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਰੈੱਡ ਬਲੱਡ ਸੈਲਸ ਆਖੀਦਾ, ਉਹਨਾਂ ਦਾ ਜਿਹੜਾ ਸਾਈਜ਼ ਹੈ ਉਹ ਨਾਰਮਲ ਸਾਈਜ਼ ਤੋਂ ਜ਼ਿਆਦਾ ਹੋ ਜਾਂਦਾ ਹੈ, ਜੋ ਕਿ ਸਹੀ ਨਹੀਂ ਹੈ। ਔਰ ਉਹ ਮੈਂ ਅੱਗੇ ਜਾ ਕੇ ਐਕਸਪਲੇਨ ਕਰਨੀ ਹੈ ਕਿ ਕਿਉਂ ਸਹੀ ਨਹੀਂ ਹੈ। ਔਰ ਜਦੋਂ ਸਾਡੇ ਰੈੱਡ ਬਲੱਡ ਸੈਲਸ ਜਿਹੜੇ ਨੇ ਉਹਦਾ ਸਾਈਜ਼ ਜ਼ਿਆਦਾ ਹੋ ਜਾਂਦਾ ਹੈ ਅਤੇ ਅਸੀਂ ਉਹਨੂੰ ਮੈਕਰੋਸਿਟਿਕ ਆਖੀਦਾ ਜਾਂ ਮੈਗੈਲੋਬਲਾਸਟਿਕ ਅਨੀਮੀਆ ਵੀ ਆਖ ਸਕਦੇ ਹਾਂ। ਇਹ ਮੈਡੀਕਲ ਇਸਤਲਾਹ ਹੈ ਜਾਂ ਟਰਮੀਨੋਲੋਜੀ ਹੈ। ਸੋ ਬਸ ਤੁਹਾਡੀ ਇਨਫੋਰਮੇਸ਼ਨ ਵਾਸਤੇ ਮੈਂ ਸ਼ੇਅਰ ਕਰ ਰਹੀ ਹਾਂ। ਇੱਧਰ ਅਗਰ ਤੁਸੀਂ ਦੇਖੋ ਤਾਂ ਇਹ ਜਿਹੜਾ ਰੈੱਡ ਬਲੱਡ ਸੈੱਲ ਹੈ, ਇਹ ਰੈੱਡ ਬਲੱਡ ਸੈੱਲ ਇਸ ਲਈ ਆਖੀਦਾ ਕਿਉਂਕਿ ਇਹਦਾ ਕਲਰ ਰੈੱਡ ਹੁੰਦਾ ਹੈ ਔਰ ਖੂਨ ਵਿੱਚ ਸਭ ਤੋਂ ਜ਼ਿਆਦਾ ਜੋ ਸੈਲਸ ਹੁੰਦੇ ਨੇ ਉਹ ਰੈੱਡ ਬਲੱਡ ਸੈਲਸ ਹੀ ਹੁੰਦੇ ਨੇ ਔਰ ਇਹ ਇਹਦਾ ਨਾਰਮਲ ਸਾਈਜ਼ ਹੈ। ਔਰ ਇਹ ਜਿਹੜਾ ਵੇ ਜਦੋਂ ਸਾਈਜ਼ ਇਹਦਾ ਬੜਾ ਹੋ ਜਾਏਗਾ ਔਰ ਇਹਨੂੰ ਅਸੀਂ ਮੈਕਰੋਸਿਟਿਕ ਕਹਿ ਦਿਆਂਗੇ। ਔਰ ਇਸ ਵੀਡੀਓ 'ਚ ਇਸ ਸਲਾਈਡ 'ਚ ਅਗਰ ਤੁਸੀਂ ਦੇਖੋ ਤਾਂ ਇਹ ਜੋ ਇੱਕ ਖੂਨ ਦੀ ਇੱਕ ਬੇਸਿਕਲੀ ਇੱਕ ਨਾਲੀ ਹੈ, ਉਦੋਂ ਕੱਟ ਕਰਕੇ ਅਗਰ ਤੁਸੀਂ ਦੇਖੋ ਅਤੇ ਤਿੰਨ ਤਰ੍ਹਾਂ ਦੇ ਜਿਹੜੇ ਮੇਨ ਸੈਲਸ ਨੇ ਉਹ ਅਸੀਂ ਦੇਖਦੇ ਹਾਂ। ਇੱਕ ਆ ਜਿਹੜੇ ਤੁਹਾਨੂੰ ਵਾਈਟ ਨਜ਼ਰ ਆ ਰਹੇ ਨੇ, ਇਹਨਾਂ ਨੂੰ ਕਿਉਂਕਿ ਵਾਈਟ ਬਲੱਡ ਸੈਲਸ ਹੀ ਆਖਾਂਗੇ। ਇਹ ਥੋੜ੍ਹੇ ਜਿਹੇ ਜਿਹੜੇ ਯੈਲੋ ਦੋ ਤਿੰਨ ਨਜ਼ਰ ਆ ਰਹੇ ਨੇ ਇਹ ਪਲੇਟਲੈਟਸ ਹੁੰਦੇ ਨੇ ਔਰ ਜੋ ਸਭ ਤੋਂ ਜ਼ਿਆਦਾ ਰੈੱਡ ਕਲਰ ਦੇ ਨਜ਼ਰ ਆ ਰਹੇ ਨੇ ਉਹ ਨੇ ਰੈੱਡ ਬਲੱਡ ਸੈਲ। ਔਰ ਖੂਨ ਦਾ ਜੋ ਰੈੱਡ ਕਲਰ ਹੁੰਦਾ ਉਹ ਵੀ ਇਹਨਾਂ ਰੈੱਡ ਬਲੱਡ ਸੈਲਸ ਦੀ ਵਜ੍ਹਾ ਤੋਂ ਹੀ ਰੈੱਡ ਹੁੰਦਾ ਹੈ। ਹੁਣ ਐਵੇਂ ਕਿ ਇੱਕ ਨਾਰਮਲ ਸਾਈਜ਼ ਹੁੰਦਾ ਹੈ ਜੋ ਸਭ ਤੋਂ ਪਹਿਲੇ ਸਾਡੇ ਪਹਿਲੇ ਦੇਖਿਆ ਸੀ ਆਇਰਨ ਡੈਫੀਸ਼ੀਐਂਸੀ ਅਨੀਮੀਆ। ਆਇਰਨ ਦੀ ਕਮੀ ਦੇ ਨਾਲ ਕੀ ਹੁੰਦਾ ਹੈ ਕਿ ਜਿਹੜੇ ਸੈਲਸ ਅਗਰ ਤੁਸੀਂ ਦੇਖੋ, ਅਗਰ ਤੁਸੀਂ ਇਹਦੇ ਨਾਲ ਇਹਦਾ ਕੰਪੈਰੀਜ਼ਨ ਕਰੋ ਤਾਂ ਇੱਧਰ ਜਿਹੜੇ ਰੈੱਡ ਬਲੱਡ ਸੈਲਸ ਨੇ ਉਹਨਾਂ ਦਾ ਸਾਈਜ਼ ਛੋਟਾ ਹੋ ਗਿਆ ਔਰ ਬਾਕੀ ਜਿਹੜੇ ਵਾਈਟ ਸੈਲਸ ਨੇ ਔਰ ਪਲੇਟਲੈਟਸ ਉਹ ਬਿਲਕੁਲ ਨਾਰਮਲ ਨੇ। ਇੱਧਰ ਵੀ ਉਹਨਾਂ ਦਾ ਜੋ ਸਾਈਜ਼ ਹੈ ਉਹੀ ਇੱਧਰ ਹੈ, ਲੇਕਿਨ ਜਿਹੜੇ ਰੈੱਡ ਸੈਲਸ ਨੇ ਉਹ ਛੋਟੇ ਹੋ ਗਏ ਨੇ। ਇਹ ਕਿਉਂ ਛੋਟੇ ਹੋ ਗਏ ਨੇ? ਕਿਉਂਕਿ ਇੱਧਰ ਆਇਰਨ ਦੀ ਡੈਫੀਸ਼ੀਐਂਸੀ ਹੋ ਜਾਂਦੀ ਹੈ। ਜਦੋਂ ਸੈਲਸ ਦੇ ਅੰਦਰ ਆਇਰਨ ਦੀ ਕਮੀ ਹੋ ਜਾਂਦੀ ਹੈ ਅਤੇ ਉਹਨਾਂ ਦਾ ਸਾਈਜ਼ ਵੀ ਛੋਟਾ ਹੋ ਜਾਂਦਾ ਔਰ ਉਹਨੂੰ ਅਸੀਂ ਮਾਈਕਰੋਸਿਟਿਕ ਆਖੀਦਾ। ਔਰ ਇਹ ਉਹ ਵੇ ਜੋ ਆਇਰਨ ਡੈਫੀਸ਼ੀਐਂਸੀ ਅਨੀਮੀਆ ਅਸੀਂ ਪਹਿਲੇ ਕਰ ਚੁੱਕੇ ਹਾਂ ਔਰ ਅੱਜ ਅਸੀਂ ਜੋ ਕਰ ਰਹੇ ਹਾਂ ਉਹ ਵੀ ਮੈਕਰੋਸਿਟਿਕ ਜੈਸੇ ਮੈਂ ਪਹਿਲੇ ਕਿਹਾ ਹੈ ਕਿ ਸੈਲਸ ਜਿਹੜੇ ਨੇ ਖਾਸ ਤੌਰ 'ਤੇ ਜੋ ਰੈੱਡ ਸੈਲਸ ਨੇ ਉਹਨਾਂ ਦਾ ਜੋ ਸਾਈਜ਼ ਹੈ ਉਹ ਬੜਾ ਹੋ ਜਾਂਦਾ, ਜੋ ਕਿ ਤੁਸੀਂ ਅਗਰ ਇਸ ਪਹਿਲੀ ਸਲਾਈਡ ਨੂੰ ਔਰ ਇਹਨੂੰ ਅਗਰ ਦੇਖੋ ਤਾਂ ਇੱਧਰ ਜਿਹੜਾ ਵੇ ਇਹਨਾਂ ਦਾ ਸਾਈਜ਼ ਜਿਹੜਾ ਵੇ ਇਹਦੇ ਤੋਂ ਕਾਫੀ ਬੜਾ ਹੈ। ਔਰ ਲੇਕਿਨ ਜਿਹੜਾ ਨੰਬਰ ਆਫ ਸੈਲਸ ਹੈ ਉਹ ਇਹਦੀ ਨਿਸਬਤ ਥੋੜ੍ਹਾ ਹੋ ਜਾਏਗਾ, ਲੇਕਿਨ ਸੈੱਲ ਦਾ ਜਿਹੜਾ ਸਾਈਜ਼ ਹੈ ਉਹ ਜ਼ਿਆਦਾ ਹੋ ਜਾਏਗਾ। ਬਾਕੀ ਜਿਹੜੇ ਪਲੇਟਲੈਟਸ ਔਰ ਵਾਈਟ ਸੈਲਸ ਨੇ ਉਹ ਪਿੱਛੇ ਉਹਨਾਂ ਦਾ ਜਿਹੜਾ ਨੰਬਰ ਹੈ ਸਾਈਜ਼ ਉਹ ਬਿਲਕੁਲ ਠੀਕ ਹੈ, ਉਹ ਇਹਦੇ 'ਚ ਇਫੈਕਟ ਨਹੀਂ ਹੁੰਦਾ। ਅਤੇ ਇੱਧਰ ਅਗਰ ਤੁਸੀਂ ਦੇਖੋ ਹਾਈਪੋਕ੍ਰੋਮਿਕ ਦਾ ਮਤਲਬ ਹੁੰਦਾ ਹੈ ਕਿ ਜਦੋਂ ਸੈੱਲ ਦੇ ਇਹ ਜਿਹੜੇ ਓਵਰਆਲ ਨੇ ਇਹਨਾਂ ਦਾ ਜਿਹੜਾ ਕਲਰ ਹੈ ਉਹ ਫੇਡ ਹੋ ਜਾਂਦਾ ਹੈ, ਥੋੜ੍ਹਾ ਹਲਕਾ ਹੋ ਜਾਂਦਾ ਨਾਰਮਲ ਤੋਂ, ਅਤੇ ਉਹਨੂੰ ਹਾਈਪੋਕ੍ਰੋਮਿਕ ਆਖੀਦਾ। ਔਰ ਇਹ ਬੇਸਿਕਲੀ ਆਇਰਨ ਦੀ ਕਮੀ ਦੇ ਨਾਲ ਹੀ ਹੁੰਦਾ, ਮੈਕਰੋਸਿਟਿਕ ਦੇ ਨਾਲ ਇਤਨਾ ਇਹ ਇਫੈਕਟ ਨਹੀਂ ਕਰਦਾ। ਅਤੇ ਇਹ ਸੀ ਬਸ ਥੋੜ੍ਹੀ ਜਿਹੀ ਐਕਸਪਲੇਨੇਸ਼ਨ ਕਿ ਕਿਸ ਤਰ੍ਹਾਂ
ਸੈਲਸ ਜਿਹੜੇ ਨੇ ਉਹ ਬੜੇ ਹੋ ਜਾਂਦੇ ਨੇ ਔਰ ਸਾਡੇ ਖੂਨ ਦੇ ਅੰਦਰ ਕੀ ਚੱਲ ਰਿਹਾ ਹੁੰਦਾ। ਔਰ ਹੁਣ ਦੇਖਦੇ ਹਾਂ ਕਿ ਇਹ ਵਾਈਟਮਿਨਸ, ਇਹ ਬੇਸਿਕਲੀ ਵਾਈਟਮਿਨਸ ਜਿਹੜੇ ਨੇ ਇਹਦਾ ਸਾਈਜ਼ ਜ਼ਿਆਦਾ ਕਿਸ ਤਰ੍ਹਾਂ ਹੋ ਜਾਂਦਾ, ਇਹਦਾ ਮੈਕੈਨਿਜ਼ਮ ਬੇਸਿਕਲੀ जैसे कि क्योंकि अल्लाह ताला ने एक पूरा निज़ाम बनाया ना, एक सिस्टम बनाया साढ़े हर चीज़ का। तो जो सैल्स डिवाइड होंगे ने DNA जड़ा होंदा है और वो सारा एक प्रोसेस चल रहा होंदा है। तो उस प्रोसेस दे विच जो ये रेड ब्लड सैल्स बन रहे होंगे ने तो ये दोनों वाइटामिन जड़े ने दोनों ही चाहिए होंगे ने और ताकि वो जड़े सैल्स ने उन्होंने नॉर्मल साइज़ बन सके, नॉर्मल शेप हो सके और नॉर्मल कलर हो सके। तो अगर वो डेफिशेंट होन दे तो उन्हों की डेफिशेंसी या कमी की वजह तो की होंदा है कि जो DNA वो कमी आ जाएगी और जो नॉर्मल सैल की बजाय वो जो साइज़ है वो थोड़ा ज़्यादा हो जाता है। ਹੁਣ ਅਸੀਂ ਦੇਖਦੇ ਹਾਂ ਕਿ ਕਿੰਨਾ ਲੋਕਾਂ ਵਿੱਚ ਵਾਈਟਾਮਿਨ ਦੀ ਡੈਫੀਸ਼ੀਐਂਸੀ ਦੇ ਨਾਲ ਅਨੀਮੀਆ ਹੋ ਜਾਂਦਾ, ਉਹਦੀਆਂ ਕੀ ਕੀ ਵਜੂਹਾਤ ਹੁੰਦੀਆਂ ਨੇ ਉਹ ਦੇਖ ਲੈਂਦੇ ਹਾਂ। ਉਹਦੇ ਵਿੱਚ ਨੰਬਰ 1 ਸਭ ਤੋਂ ਜੋ ਬਹੁਤ ਹੀ ਇੰਪੋਰਟੈਂਟ ਹੈ ਉਹ ਚੀਜ਼ ਹੁੰਦੇ ਨੇ ਡਾਇਟਰੀ ਫੈਕਟਰਸ। ਡਾਇਟਰੀ ਫੈਕਟਰਸ ਮਤਲਬ ਕਿ ਐਸੀ ਗਜ਼ਾ ਜੋ ਕਿ ਬਹੁਤ ਜ਼ਿਆਦਾ ਰਿਚ ਹੁੰਦੀ ਹੈ, ਜਿਹਦੇ B12 ਔਰ ਫੋਲਿਕ ਐਸਿਡ ਬਹੁਤ ਜ਼ਿਆਦਾ ਹੁੰਦਾ, ਲੇਕਿਨ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਐਸੀ ਗਜ਼ਾ ਜਿਹੜੀ ਅਕਸਰ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਕਿਹੜੀ ਐਸੀ ਗਜ਼ਾ ਹੈ ਜਿਹਦੇ ਵਿੱਚ B12 ਜਾਂ ਫੋਲਿਕ ਐਸਿਡ ਜ਼ਿਆਦਾ ਹੈ। ਅਤੇ ਅਗਰ ਅਸੀਂ ਐਸੀ ਗਜ਼ਾ ਨਹੀਂ ਲੈ ਰਹੇ, ਜੋ ਕਿ ਅੱਜ ਕੱਲ੍ਹ ਇੱਕ ਬਹੁਤ ਵੱਡਾ ਇਸ਼ੂ ਹੈ। ਕਿਉਂ ਇਸ਼ੂ ਹੈ? ਕਿਉਂਕਿ ਅੱਜ ਕੱਲ੍ਹ ਜੰਕ ਫੂਡ ਬਹੁਤ ਜ਼ਿਆਦਾ ਹੈ ਔਰ ਲੋਕ ਜੰਕ ਫੂਡ ਖਾਣਾ ਜ਼ਿਆਦਾ ਪਸੰਦ ਕਰਦੇ ਨੇ। ਅਤੇ ਇਸ ਵਜ੍ਹਾ ਤੋਂ ਜਿਹੜੀ ਔਰ ਲੋਕ ਇਸ ਬਾਰੇ 'ਚ ਇਤਨੀ ਇਨਫੋਰਮੇਸ਼ਨ ਵੀ ਨਹੀਂ ਲੈਣਾ ਪਸੰਦ ਕਰਦੇ ਔਰ ਇਸ ਵਜ੍ਹਾ ਤੋਂ ਜਿਹੜਾ ਡਾਇਟਰੀ ਫੈਕਟਰ ਜਿਹੜੇ ਨੇ ਉਹ ਨੰਬਰ 1 ਆਉਂਦੇ ਨੇ ਇਹ ਕਿਸੇ ਵੀ ਕਮੀ ਦੇ ਵਿੱਚ। ਅਤੇ ਇਸ ਲਈ ਵੀ ਕਿ ਅਗਰ ਤੁਹਾਡੀ ਡਾਈਟ ਐਸੀ ਹੈ ਜੋ ਕਿ B12 ਔਰ ਫੋਲਿਕ ਐਸਿਡ ਵਾਲੀਆਂ ਚੀਜ਼ਾਂ ਉਹਦੇ 'ਚ ਨਹੀਂ ਨੇ ਜ਼ਿਆਦਾ, ਅਤੇ ਉਹਦੀ ਕਮੀ ਹੋ ਜਾਂਦੀ ਹੈ ਔਰ ਜੋ ਕਿ ਬਹੁਤ ਕਾਮਨ ਹੈ। ਇਹਦੇ ਇਲਾਵਾ ਕੁਛ ਐਸੀਆਂ ਬਿਮਾਰੀਆਂ ਹੁੰਦੀਆਂ ਨੇ ਜਿਹਦੇ 'ਚ ਤੁਹਾਡੇ ਜਿਗਰ ਦੀ ਕੋਈ ਬਿਮਾਰੀ ਹੋ ਸਕਦੀ ਹੈ। ਇੱਕ ਚੀਜ਼ ਜੋ ਮੇਰੇ ਕਾਮਨ, ਜੋ ਬਹੁਤ ਕਾਮਨ ਹੁੰਦੀ ਹੈ ਉਹ ਮੈਂ ਇੱਧਰ ਮੈਨਸ਼ਨ ਕੀਤੀ ਹੈ, ਬਿਲਰੀ ਐਟਰੀਜ਼ੀਆ। ਉਹ ਤੁਹਾਨੂੰ ਨਹੀਂ ਪਤਾ ਹੋਏਗਾ, ਲੇਕਿਨ ਐਵੇਂ ਕਿ ਜਿਗਰ ਦੇ ਨਾਲ ਗੋਲ ਬਲੈਡਰ ਵੀ ਹੁੰਦਾ, ਬਾਇਲ ਹੁੰਦਾ। ਅਤੇ ਅਗਰ ਉਹਨਾਂ ਦੇ ਵਿੱਚ ਕੋਈ ਮਸਲਾ ਚੱਲ ਰਿਹਾ, ਅਗਰ ਉਹ ਡਕਟਸ ਵਗੈਰਾ ਜਿਹੜੀਆਂ ਨੇ ਉਹ ਸਹੀ ਨਹੀਂ ਬਣੀਆਂ, ਕੁਛ ਇਸ ਤਰ੍ਹਾਂ ਦੇ ਜਿਹੜੇ ਇਸ਼ੂਜ਼ ਹੁੰਦੇ ਨੇ, ਅਤੇ ਉਹਦੀ ਵਜ੍ਹਾ ਤੋਂ ਵੀ ਵਾਈਟਮਿਨਸ ਜਿਹੜੇ ਨੇ ਉਹਨਾਂ ਦੀ ਬੇਸਿਕਲੀ ਐਬਜ਼ੋਰਪਸ਼ਨ ਹੈ ਜੋ ਸਾਰੀ ਜੋ ਪ੍ਰੋਸੈਸ ਹੈ ਪੂਰਾ ਚੱਲਦਾ ਉਹਦੇ ਵਿੱਚ ਮਸਲਾ ਹੋ ਜਾਂਦਾ ਅਤੇ ਉਹ ਵੀ ਡੈਫੀਸ਼ੈਂਸੀ ਹੋ ਜਾਂਦੀ ਹੈ। ਇਹਦੇ ਇਲਾਵਾ ਜਿਹੜੇ ਆਂਤਾਂ ਦੇ GI ਡਿਸਆਰਡਰਸ, ਮਤਲਬ ਜਿਹੜੇ ਸਾਡੇ ਆਂਤਾਂ ਦੇ ਬਿਮਾਰੀਆਂ ਹੁੰਦੀਆਂ, ਜਿਹਦੇ 'ਚ ਬਹੁਤ ਕਾਮਨ ਇੱਕ ਸੀਲੀਅਕ ਡਿਜ਼ੀਜ਼ ਹੁੰਦੀ ਹੈ ਔਰ ਕਰੋਨਸ ਡਿਜ਼ੀਜ਼ ਹੁੰਦੀ ਹੈ। ਇਹਦੇ 'ਚ ਵੀ ਬੇਸਿਕਲੀ ਮੈਲ ਐਬਜ਼ੋਰਪਸ਼ਨ ਹੀ ਹੋ ਜਾਂਦੀ ਹੈ, ਕਾਫੀ ਪ੍ਰੋਬਲਮ ਹੋ ਜਾਂਦਾ ਐਬਜ਼ੋਰਪਸ਼ਨ ਵਾਈਟਮਿਨਸ ਦੀ, ਔਰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਐਬਜ਼ੋਰਪਸ਼ਨ ਪ੍ਰੋਬਲਮਸ ਹੁੰਦੇ ਨੇ। ਇਹਦੇ ਇਲਾਵਾ ਸਿਸਟਿਕ ਫਾਈਬਰੋਸਿਸ ਇੱਕ ਬਿਮਾਰੀ ਹੁੰਦੀ ਹੈ, ਉਹਦੇ ਵਿੱਚ ਵੀ ਇਹਨਾਂ ਦੀ ਡੈਫੀਸ਼ੀਐਂਸੀ ਹੋ ਜਾਂਦੀ ਹੈ। ਫਿਰ ਕੁਛ ਐਸੀਆਂ ਦਵਾਈਆਂ ਹੁੰਦੀਆਂ ਨੇ ਖਾਸ ਤੌਰ 'ਤੇ ਜੋ ਮੈਂ ਇਹਦਾ ਮੈਨਸ਼ਨ ਕਰ ਰਹੀ ਹਾਂ ਕਿ ਮੀਥੋਟ੍ਰੈਕਸੇਟ ਬੇਸਿਕਲੀ ਕੀਮੋਥੈਰੇਪੀ ਅਕਸਰ ਜਿਹੜੇ ਕੈਂਸਰਸ ਹੁੰਦੇ ਨੇ ਉਹਨਾਂ ਦੀ ਜਿਹੜਾ ਇਲਾਜ ਹੈ ਉਹਦੇ ਵਿੱਚ ਮੀਥੋਟ੍ਰੈਕਸੇਟ ਇਸਤੇਮਾਲ ਹੁੰਦੀ ਹੈ ਔਰ ਉਹਦੀ ਵਜ੍ਹਾ ਤੋਂ ਫੋਲਿਕ ਐਸਿਡ ਦੀ ਖਾਸ ਤੌਰ 'ਤੇ ਜਿਹੜੀ ਡੈਫੀਸ਼ੀਐਂਸੀ ਹੋ ਜਾਂਦੀ ਹੈ। ਅਤੇ ਇਸ ਲਈ ਇਹ ਕਿ ਅਗਰ ਤੁਸੀਂ ਐਸੀ ਮੈਡੀਸਨ ਲੈ ਰਹੇ ਹੋ, ਵੈਸੇ ਤਾਂ ਡਾਕਟਰਸ ਜਿਹੜੇ ਨੇ ਉਹ ਖੁਦ ਵੀ ਤੁਹਾਨੂੰ ਫੋਲਿਕ ਐਸਿਡ ਦੇ ਦਿੰਦੇ ਨੇ, ਲੇਕਿਨ ਅਗਰ ਕਿਸੇ ਵਜ੍ਹਾ ਤੋਂ ਨਹੀਂ ਐਡ ਹੋਇਆ ਤਾਂ ਤੁਸੀਂ ਜ਼ਰੂਰ ਆਪਣੇ ਫੋਲਿਕ ਐਸਿਡ ਲੈਵਲਸ ਜਿਹੜੇ ਨੇ ਚੈੱਕ ਕਰਾਓ ਔਰ ਉਹਨੂੰ ਫੋਲਿਕ ਐਸਿਡ ਨੂੰ ਆਪਣੀ ਡਾਈਟ ਵਿੱਚ ਜ਼ਰੂਰ ਐਡ ਕਰੋ। ਇਹਦੇ ਇਲਾਵਾ ਕੁਛ ਐਂਟੀਸੀਜਸ ਮੈਡੀਸਨਸ ਹੁੰਦੀਆਂ ਨੇ, ਉਹਦੇ ਨਾਲ ਵੀ ਇਹਨਾਂ ਦੀ ਡੈਫੀਸ਼ੀਐਂਸੀ ਹੋ ਜਾਂਦੀ ਹੈ। ਇਹਦੇ ਇਲਾਵਾ ਜੋ ਲੋਕ ਬਹੁਤ ਜ਼ਿਆਦਾ ਐਲਕੋਹਲ ਜਾਂ ਸ਼ਰਾਬ ਦਾ ਇਸਤੇਮਾਲ ਕਰਦੇ ਨੇ ਉਹਦੇ ਨਾਲ ਵੀ ਹੋ ਸਕਦਾ ਹੈ। ਔਰ ਇੱਕ ਹੁੰਦਾ ਹੈ ਆਮ ਜ਼ੁਬਾਨ ਵਿੱਚ ਬੇਸਿਕਲੀ ਇਨਫੈਕਸ਼ਨ ਹੁੰਦਾ ਹੈ, ਇੱਕ ਪੈਰਾਸਾਈਟ ਹੁੰਦਾ ਨੇ ਜਿਹਨੂੰ ਅਸੀਂ ਟੇਪਵਰਮਸ ਆਖੀਦਾ, ਲੇਕਿਨ ਸਿਰਫ ਤੁਹਾਡੀ ਅੰਡਰਸਟੈਂਡਿੰਗ ਵਾਸਤੇ ਆਮ ਜ਼ੁਬਾਨ ਵਿੱਚ ਅਸੀਂ ਉਹਨੂੰ ਪੇਟ ਵਿੱਚ ਕੁਛ ਕੀੜੇ ਪੈ ਜਾਂਦੇ ਨੇ ਅਤੇ ਉਹਦੀ ਵਜ੍ਹਾ ਤੋਂ ਵੀ B12 ਡੈਫੀਸ਼ੀਐਂਸੀ ਹੋ ਸਕਦੀ, ਫੋਲਿਕ ਐਸਿਡ ਦੀ ਸਪੈਸ਼ਲੀ। ਔਰ ਇੱਕ ਪ੍ਰੈਗਨੈਂਸੀ ਵਿੱਚ ਬ੍ਰੈਸਟ ਫੀਡਿੰਗ ਵਿੱਚ ਇਹ ਚੀਜ਼ਾਂ ਬਹੁਤ ਕਾਮਨ ਹੁੰਦੀਆਂ ਨੇ ਇਹਨਾਂ ਦੀ ਡੈਫੀਸ਼ੀਐਂਸੀ, ਔਰ ਖ਼ਾਸ ਤੌਰ 'ਤੇ ਪ੍ਰੈਗਨੈਂਸੀ ਵਿੱਚ ਅਗਰ ਫੋਲਿਕ ਐਸਿਡ ਦੀ ਕਮੀ ਰਹਿ ਜਾਏ ਅਤੇ ਉਹ ਬੱਚੇ ਦੀ ਜਿਹੜੀ ਗਰੋਥ ਹੁੰਦੀ ਹੈ, ਖ਼ਾਸ ਤੌਰ 'ਤੇ ਉਹਦਾ ਜਿਹੜਾ ਸਪਾਈਨ ਹੁੰਦਾ ਉਹਨੂੰ ਬਹੁਤ ਇਫੈਕਟ ਕਰਦੀ ਹੈ। ਇਸ ਲਈ ਇਹ ਕਿ ਵੈਸੇ ਤਾਂ ਅੱਜ ਕੱਲ੍ਹ ਇੱਕ ਰੂਟੀਨ ਹੈ ਕਿ ਜਿਤਨੇ ਵੀ ਪ੍ਰੈਗਨੈਂਟ ਫੀਮੇਲਸ ਨੇ ਉਹਨਾਂ ਨੂੰ ਉਹਨਾਂ ਦੇ ਡਾਕਟਰਸ ਜਿਹੜੇ ਨੇ ਉਹ ਐਸੇ ਸਪਲੀਮੈਂਟਸ ਦਿੰਦੇ ਨੇ ਜਿਨ੍ਹਾਂ ਦੇ ਵਿੱਚ ਆਇਰਨ ਵੀ ਹੁੰਦੀ ਔਰ ਫੋਲਿਕ ਐਸਿਡ ਵੀ ਹੁੰਦਾ। ਦੂਸਰਾ ਬ੍ਰੈਸਟ ਫੀਡਿੰਗ ਜਿਹੜੀਆਂ ਮਦਰਸ ਹੁੰਦੀਆਂ ਨੇ ਉਹ ਅਕਸਰ ਜਿਹੜਾ ਆਪਣੇ ਆਪ ਨੂੰ ਨਿਗਲੈਕਟ ਕਰ ਜਾਂਦੀਆਂ ਨੇ ਅਤੇ ਉਹਦੇ ਨਾਲ ਵੀ ਇਹਨਾਂ ਦੀ ਡੈਫੀਸ਼ੀਐਂਸੀ ਹੋ ਜਾਂਦੀ ਹੈ। ਇਸ ਲਈ ਤੁਸੀਂ ਕੋਸ਼ਿਸ਼ ਕਰੋ ਕਿ ਆਪਣੇ ਸਪਲੀਮੈਂਟਸ ਜਿਹੜੇ ਨੇ ਉਹ ਜ਼ਰੂਰ ਲਵੋ, ਜਾਂ ਫਿਰ ਅਗਰ ਸਪਲੀਮੈਂਟਸ ਨਹੀਂ ਲੈਣੇ ਤਾਂ ਡਾਈਟ ਜਿਹੜੀ ਹੈ ਅੱਛੀ ਜੋ ਕੇਅਰਫੁਲ ਚੋਇਸ ਹੈ ਉਹਦੀ ਉਹ ਕਰੋ। ਇਹਦੇ ਇਲਾਵਾ ਜੋ ਪੇਸ਼ੈਂਟਸ ਜਿਨ੍ਹਾਂ ਨੂੰ ਗੁਰਦੇ ਦਾ ਮਸਲਾ ਹੁੰਦਾ ਹੈ ਔਰ ਅਗਰ ਉਹ ਡਾਇਲਿਸਿਸ 'ਤੇ ਹੋਣ
ਤੇ ਉਹਦੇ ਨਾਲ ਵੀ ਡੈਫੀਸ਼ੈਂਸੀ ਹੋ ਜਾਂਦੀ ਹੈ। ਇੱਕ ਹੋਰ ਚੀਜ਼ ਹੈ ਇੱਧਰ, ਇੱਕ ਚੀਜ਼ ਹੁੰਦੀ ਜਿਹਨੂੰ ਅਸੀਂ ਪਰਨੀਸ਼ੀਅਸ ਅਨੀਮੀਆ ਆਖੀਦਾ। ਪਰਨੀਸ਼ੀਅਸ ਅਨੀਮੀਆ ਬੇਸਿਕਲੀ ਇਹਦੇ 'ਚ ਕੀ ਹੁੰਦਾ ਕਿ ਅਗਰ ਤੁਸੀਂ ਦੇਖੋ ਹੈ IF ਡੈਫੀਸ਼ੈਂਸੀ ਹੁੰਦੀ ਹੈ। IF ਬੇਸਿਕਲੀ ਇੰਟ੍ਰਿੰਸਿਕ ਫੈਕਟਰ ਹੁੰਦਾ ਹੈ। ਇਹ ਸਾਡੇ ਮੈਦੇ ਜਿਹੜਾ ਹੁੰਦਾ, ਮੈਦੇ ਦੇ ਅੰਦਰ ਕੋਈ ਸੈਲਸ ਹੁੰਦਾ ਨਾ ਜੋ ਬੇਸਿਕਲੀ ਇਸ ਫੈਕਟਰ ਨੂੰ ਪੈਦਾ ਕਰਦੇ ਨੇ, ਔਰ ਇਹ ਫੈਕਟਰ ਜਿਹੜਾ B12 ਦੀ ਜੋ ਐਬਜ਼ੌਰਪਸ਼ਨ ਹੁੰਦੀ ਹੈ ਉਹਦੇ ਵਾਸਤੇ ਬਹੁਤ ਜ਼ਰੂਰੀ ਹੈ। ਅਗਰ ਇਹ ਫੈਕਟਰ ਨਹੀਂ ਹੋਏਗਾ ਤੇ B12 ਜਿਹੜਾ ਉਹ ਸਹੀ ਤਰ੍ਹਾਂ ਐਬਜ਼ੌਰਬ ਨਹੀਂ ਹੁੰਦਾ, ਔਰ ਅਗਰ ਐਬਜ਼ੌਰਬ ਨਹੀਂ ਹੋਏਗਾ ਤੇ ਅਸੀਂ ਬੇਸ਼ੱਕ ਅੱਛਾ ਖਾਣਾ ਖਾ ਰਹੇ ਹਾਂ, ਅੱਛੇ ਸਪਲੀਮੈਂਟਸ ਲੈ ਰਹੇ ਹਾਂ, ਅਗਰ ਉਹ ਫੈਕਟਰ ਹੀ ਨਹੀਂ ਹੈ ਜਿਸ ਉਹਨੂੰ ਐਬਜ਼ੌਰਬ ਕਰਨਾ ਤੇ ਉਹ B12 ਜਿਹੜਾ ਵੇ ਉਹ ਹੋਏਗਾ ਵੀ ਤਾਂ ਉਹਦਾ ਫਾਇਦਾ ਨਹੀਂ ਹੋਏਗਾ। ਤੇ ਇਸ ਲਈ ਔਰ ਇਹ ਜ਼ਿਆਦਾਤਰ ਡੈਫੀਸ਼ੈਂਸੀ ਜੈਸੇ ਜੈਸੇ ਸਾਡੀ ਏਜ ਜ਼ਿਆਦਾ ਹੁੰਦੀ ਹੈ ਤੇ ਜ਼ਾਹਿਰੀ ਗੱਲ ਹੈ ਜੋ ਜਿਸਮ ਦਾ ਪੂਰਾ ਜੋ ਸੈਲਸ ਹੁੰਦੇ ਨੇ ਉਹ ਵੀ ਡੀਜਨਰੇਟ ਹੋ ਰਹੇ ਹੁੰਦੇ ਨੇ, ਤੇ ਉਹ ਥੋੜ੍ਹਾ ਇੱਕ ਤਾਂ ਉਹਦੀ ਜਿਹੜੀ ਪ੍ਰੋਡਕਸ਼ਨ ਹੈ ਥੋੜ੍ਹੀ ਘੱਟ ਹੋ ਜਾਂਦੀ, ਔਰ ਕੁਛ ਆਟੋਮਿਊਨ ਫੈਕਟਰਸ ਵੀ ਹੁੰਦੇ ਨੇ ਜਿਹਦੀ ਵਜ੍ਹਾ ਤੋਂ ਇਹਦੀ ਡੈਫੀਸ਼ੈਂਸੀ ਹੁੰਦੀ ਹੈ। ਤੇ ਇਹ ਚੀਜ਼ਾਂ ਜਿਹੜੀਆਂ ਨੇ ਜਦੋਂ ਡੈਫੀਸ਼ੈਂਸੀ ਹੋਏ ਤੇ ਡਾਕਟਰਸ ਜਿਹੜੇ ਨੇ ਉਹ ਇਹਦੀ ਤਸ਼ਖੀਸ ਵਿੱਚ ਜ਼ਰੂਰ ਖੁਦ ਹੀ ਚੈੱਕ ਕਰ ਲੈਂਦੇ ਨੇ। ਹੁਣ ਦੇਖਦੇ ਹਾਂ ਕਿ ਇਹਦੀਆਂ ਕੀ ਕੀ ਅਲਾਮਤਾਂ ਹੁੰਦੀਆਂ ਨੇ। ਅਲਾਮਤਾਂ ਤਕਰੀਬਨ ਵੈਸੀਆਂ ਹੀ ਨੇ ਜੈਸੀਆਂ ਕਿ ਖੂਨ ਦੀ ਕਮੀ, ਆਇਰਨ ਦੀ ਅਗਰ ਕਮੀ ਹੋ ਜਾਏ ਤੇ ਥੋੜ੍ਹਾ ਬਹੁਤ ਮਿਲਦੀਆਂ ਜੁਲਦੀਆਂ ਨੇ। ਕਮਜ਼ੋਰੀ ਬਹੁਤ ਹੋ ਜਾਂਦੀ ਹੈ, ਇਨਸਾਨ ਨੂੰ ਚੱਕਰ ਆਉਣਾ ਸ਼ੁਰੂ ਹੋ ਜਾਂਦਾ ਹੈ, ਕਲਰ ਜਿਹੜਾ ਵੀ ਬਹੁਤ ਪੇਲ ਹੋ ਜਾਂਦਾ ਹੈ, ਥਕਾਵਟ ਬਹੁਤ ਜ਼ਿਆਦਾ ਹੁੰਦੀ ਹੈ, ਔਰ ਕਿਉਂਕਿ ਪੈਲਪੀਟੇਸ਼ਨਸ ਜਿਹੜੀਆਂ ਨੇ ਜੈਸੇ ਦਿਲ ਦੀ ਧੜਕਨ ਤੇਜ਼ ਹੋ ਜਾਂਦੀ ਹੈ, ਇਹ ਹੋ ਜਾਂਦਾ ਹੈ। ਇਹਦੇ ਇਲਾਵਾ ਇਹ ਕਿ ਉਹੀ ਸ਼ਾਰਟਨੈਸ ਆਫ ਬ੍ਰੈਥ ਹੋਏਗੀ, ਸਾਂਸ ਬਹੁਤ ਜ਼ਿਆਦਾ ਫੂਲ ਜਾਂਦਾ ਹੈ, ਔਰ ਵੇਟ ਲਾਸ ਹੋਣਾ ਸ਼ੁਰੂ ਹੋ ਜਾਏਗਾ, ਔਰ ਹਾਰਟ ਫੇਲੀਅਰ ਵੀ ਹੋ ਸਕਦਾ ਹੈ, ਔਰ ਟਿੰਗਲਿੰਗ ਮਤਲਬ ਕੁਛ ਅਜੀਬ ਜਿਹੀਆਂ ਸੈਂਸੇਸ਼ਨਸ ਜਿਹੜੀਆਂ ਨੇ ਉਹ ਮਹਿਸੂਸ ਹੋਣੀਆਂ ਸ਼ੁਰੂ ਹੋ ਜਾਂਦੀਆਂ ਤੁਹਾਨੂੰ ਆਪਣੇ ਹੱਥਾਂ ਪੈਰਾਂ 'ਚ। ਔਰ ਇਹਦੇ ਇਲਾਵਾ ਅਗਰ B12 ਦੀ ਜਾਂ ਫੋਲਿਕ ਐਸਿਡ ਦੀ ਡੈਫੀਸ਼ੈਂਸੀ ਹੋਏ ਤਾਂ ਤੁਹਾਨੂੰ ਪ੍ਰੈਗਨੈਂਟ ਹੋਣ 'ਚ ਵੀ ਪ੍ਰੋਬਲਮ ਹੋ ਜਾਂਦਾ ਹੈ, ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਔਰ ਜੈਸਾ ਕਿ ਮੈਂ ਪਹਿਲੇ ਦੱਸਿਆ ਸੀ ਕਿ ਬੱਚੇ ਜਿਹੜੇ ਹੁੰਦੇ ਨੇ ਅਗਰ ਫੀਮੇਲਸ ਪ੍ਰੈਗਨੈਂਟ ਨੇ ਉਹਨਾਂ ਦੇ ਵਿੱਚ ਫੋਲਿਕ ਐਸਿਡ ਦੀ ਡੈਫੀਸ਼ੈਂਸੀ ਹੈ ਤੇ ਇੱਕ ਚੀਜ਼ ਹੁੰਦੀ ਹੈ ਨਿਊਰਲ ਟਿਊਬ ਡਿਫੈਕਟਸ ਹੋਣਾ ਚਾਹ ਜਾਂਦੇ ਨੇ ਜੋ ਕਿ ਬੇਸਿਕਲੀ ਉਹਨਾਂ ਦੇ ਸਪਾਈਨ ਨੂੰ ਜਾਂ ਜਿਹੜੀ ਬੈਕਬੋਨ ਹੁੰਦੀ ਹੈ ਉਹਨੂੰ ਇਫੈਕਟ ਕਰਦੇ ਨੇ। ਹੁਣ ਅਗਰ ਤੁਸੀਂ ਦੇਖੋ ਤੇ ਇਹ ਜਿਹੜੇ ਸਿੰਪਟਮਸ ਨੇ ਇਹ ਸਾਰੀਆਂ ਅਲਾਮਤਾਂ ਜਿਹੜੀਆਂ ਤਕਰੀਬਨ ਜੋ ਆਇਰਨ ਦੀ ਕਮੀ ਦੇ ਨਾਲ ਨੇ ਉਹਦੇ ਨਾਲ ਮੈਚ ਕਰਦੀਆਂ ਨੇ। ਔਰ ਉਹਦੀ ਵਜ੍ਹਾ ਕੀ ਹੁੰਦੀ ਹੈ? ਉਹਦੀ ਵਜ੍ਹਾ ਇਹ ਵੇ ਕਿ ਜਦੋਂ ਰੈੱਡ ਬਲੱਡ ਸੈਲਸ ਜਿਹੜੇ ਨੇ ਇਹਨਾਂ ਦਾ ਸਾਈਜ਼ ਜ਼ਿਆਦਾ ਹੋ ਜਾਂਦਾ ਹੈ। ਪਹਿਲੇ ਮੈਂ ਦੱਸਿਆ ਸੀ ਪਿਛਲੀ ਵੀਡੀਓ ਵਿੱਚ ਜੋ ਆਇਰਨ ਦੀ ਕਮੀ ਸੀ ਕਿ ਉਹਦੇ ਨਾਲ ਕੀ ਹੁੰਦਾ ਹੈ ਕਿ ਆਇਰਨ ਨਾ ਹੋਣ ਦੀ ਵਜ੍ਹਾ ਤੋਂ ਆਕਸੀਜਨ ਜਿਹੜੀ ਸਾਡੇ ਜਿਸਮ ਦੇ ਵਿੱਚ ਟਰਾਂਸਪੋਰਟ ਨਹੀਂ ਹੁੰਦੀ, ਆਕਸੀਜਨ ਨਹੀਂ ਹੋਏਗਾ, ਮੈਟਾਬੋਲਿਜ਼ਮ ਨਹੀਂ ਹੋਏਗਾ ਅਤੇ ਐਨਰਜੀ ਨਹੀਂ ਪੈਦਾ ਹੁੰਦੀ। ਜੋ ਤਵਾਨਾਈ ਹੈ ਜਿਸਮ ਵਿੱਚ ਉਹ ਨਹੀਂ ਪੈਦਾ ਹੁੰਦੀ, ਔਰ ਉਹਦੀ ਵਜ੍ਹਾ ਤੋਂ ਸਾਰੇ ਜੋ ਜਿਸਮ ਦੇ ਮਸਲਸ ਨੇ, ਪੱਠੇ ਨੇ, ਉਹਨਾਂ ਸਭ 'ਤੇ ਇਫੈਕਟ ਹੁੰਦਾ ਹੈ, ਔਰ ਸਾਡੇ ਦਿਲ ਦੇ ਜੋ ਮਸਲਸ ਹੁੰਦੇ ਨੇ ਉਹਨਾਂ 'ਤੇ ਵੀ ਬਹੁਤ ਇਫੈਕਟ ਹੁੰਦਾ ਹੈ। ਇਸ ਵਜ੍ਹਾ ਤੋਂ ਹਾਰਟ ਫੇਲੀਅਰ ਹੋ ਜਾਂਦਾ। ਇਹੀ ਚੀਜ਼ ਤਕਰੀਬਨ ਇਹ ਥੋੜ੍ਹਾ ਜਿਹਾ ਡਿਫਰੈਂਟ ਮੈਕੈਨਿਜ਼ਮ ਹੈ। ਡਿਫਰੈਂਟ ਕਿਸ ਤਰ੍ਹਾਂ ਕਿ ਇਹਦੇ ਵਿੱਚ ਵੀ ਸੈਲਸ ਹੁੰਦੇ ਨੇ, ਇਹਦੇ 'ਚ ਆਇਰਨ ਵੀ ਹੁੰਦੀ ਹੈ, ਆਕਸੀਜਨ ਵੀ ਹੈ, ਰੈੱਡ ਬਲੱਡ ਸੈਲਸ ਵੀ ਹਨ, ਔਰ ਉਹ ਮੂਵ ਵੀ ਕਰਦੇ ਨੇ। ਜ਼ਾਹਿਰ ਗੱਲ ਖੂਨ ਜਦੋਂ ਪੂਰੇ ਜਿਸਮ ਵਿੱਚ ਜਾਂਦਾ ਤਾਂ ਉਹ ਸੈਲਸ ਵੀ ਨਾਲ ਜਾ ਰਹੇ ਹੁੰਦੇ ਨੇ। ਲੇਕਿਨ ਇਹਦਾ ਮਸਲਾ ਕੀ ਹੁੰਦਾ ਹੈ ਕਿ ਕੁਛ ਜਿਹੜੇ ਨਾਲੀਆਂ ਹੁੰਦੀਆਂ ਨੇ ਉਹ ਬਹੁਤ ਨੈਰੋ ਹੁੰਦੀਆਂ ਨੇ, ਉਹ ਬਹੁਤ ਛੋਟੀਆਂ ਛੋਟੀਆਂ ਹੁੰਦੀਆਂ ਨੇ, ਅਤੇ ਅਗਰ ਰੈੱਡ ਬਲੱਡ ਸੈਲਸ ਦਾ ਸਾਈਜ਼ ਜ਼ਿਆਦਾ ਹੋ ਜਾਏਗਾ ਅਤੇ ਉਹ ਉੱਥੋਂ ਨਹੀਂ ਗੁਜ਼ਰ ਸਕਦੇ, ਉਧਰ ਜਿਹੜੇ ਨੇ ਟਰੈਪ ਹੋ ਜਾਂਦੇ ਨੇ, ਫਸ ਜਾਂਦੇ, ਔਰ ਉਹਨਾਂ ਦੀ ਉਹ ਖ਼ਤਮ ਹੋ ਜਾਂਦੇ ਨੇ ਉਧਰ ਸੈਲਸ। ਅਤੇ ਐਜ਼ ਅ ਰਿਜ਼ਲਟ ਕੀ ਹੁੰਦਾ ਕਿ ਆਕਸੀਜਨ ਟਰਾਂਸਪੋਰਟ ਨਹੀਂ ਹੁੰਦੀ ਔਰ ਤਵਾਨਾਈ ਨਹੀਂ ਪ੍ਰੋਡਿਊਸ ਹੁੰਦੀ, ਔਰ ਜਦੋਂ ਤਵਾਨਾਈ ਨਹੀਂ ਪੈਦਾ ਹੋਏਗੀ ਤਾਂ ਤਕਰੀਬਨ ਵੈਸੀਆਂ ਹੀ ਅਲਾਮਤਾਂ ਆਉਂਦੀਆਂ ਜੋ ਕਿ ਆਇਰਨ ਡੈਫੀਸ਼ੈਂਸੀ ਤੋਂ ਆਉਂਦੀਆਂ ਨੇ। ਹੁਣ ਦੇਖਦੇ ਹਾਂ ਕਿ ਅਸੀਂ ਇਹਦੀ ਤਸ਼ਖੀਸ ਕੈਸੇ ਕਰ ਸਕਦੇ ਹਾਂ, ਡਾਇਗਨੋਸਿਸ ਕੈਸੇ ਹੁੰਦਾ ਹੈ ਵਾਈਟਾਮਿਨ ਡੈਫੀਸ਼ੈਂਸੀ ਐਨੀਮੀਆ ਦਾ। ਡਾਇਗਨੋਸ ਕਰਨਾ ਬਹੁਤ ਆਸਾਨ ਹੈ, ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਆਸਾਨ ਹੈ। ਇੱਕ ਹੀ ਉਹ ਬਲੱਡ ਦਾ ਟੈਸਟ ਕੀਤਾ ਜਾਂਦਾ, ਉਹਦੇ ਵਿੱਚ B12 ਵੀ ਉਹ ਚੈੱਕ ਕਰ ਲੈਂਦੇ, ਫੋਲਿਕ ਐਸਿਡ ਦੇਖ ਲੈਂਦੇ, ਕਿਉਂਕਿ ਇੱਕ ਨਾਰਮਲ ਰੇਂਜ ਹੁੰਦੀ ਹੈ। ਅਗਰ ਉਹ ਤੋਂ ਨੀਚੇ ਜਾਂ ਜ਼ਿਆਦਾ ਹੋਏਗਾ ਤਾਂ ਉਹ ਦੇਖਿਆ ਜਾਏਗਾ। ਇਹਦੇ ਇਲਾਵਾ ਉਹ ਦੇਖਣ ਦੇ ਕਿ ਜੋ ਸੈਲਸ ਨੇ ਉਹਨਾਂ ਤੋਂ ਜੋ ਸਾਈਜ਼ ਹੈ ਔਰ ਅਪੀਅਰੈਂਸ ਉਹ ਦੇਖ ਲੈਂਦੇ ਕਿ ਕੈਸਾ ਉਹਨਾਂ ਦਾ ਕਲਰ ਕੈਸਾ ਔਰ ਉਹਨਾਂ ਦਾ ਸਾਈਜ਼ ਕੀ ਛੋਟਾ ਜਾਂ ਬੜਾ ਹੈ, ਤਾਂ ਉਹ ਬਹੁਤ ਈਜ਼ੀਲੀ ਜਿਹੜਾ ਡਾਇਗਨੋਜ਼ ਹੋ ਜਾਂਦਾ। ਔਰ ਕੋਸ਼ਿਸ਼ ਕਰੋ ਕਿ ਤੁਸੀਂ ਬਰ ਵਕਤ ਜਿਹੜਾ ਵੇ ਆਪਣੀਆਂ ਅਲਾਮਤਾਂ ਨੂੰ ਕਦੀ ਵੀ ਇਗਨੋਰ ਨਾ ਕਰੋ, ਕਦੀ ਇਹ ਨਾ ਸੋਚੋ ਕਿ ਠੀਕ ਹੋ ਜਾਏਗਾ ਠੀਕ ਹੋ ਜਾਏਗਾ। ਇਹ ਅਲਾਮਤਾਂ ਨੂੰ ਹਮੇਸ਼ਾ ਸੀਰੀਅਸ ਲਵੋ, ਔਰ ਬਰ ਵਕਤ ਜਿਹੜਾ ਵੇ ਅਗਰ ਤੁਸੀਂ ਡਾਕਟਰ ਕੋਲ ਨਹੀਂ ਜਾਣਾ ਤਾਂ ਐਟਲੀਸਟ ਤੁਸੀਂ ਕਿਸੇ ਵੀ ਲੈਬ ਵਿੱਚ ਜਾ ਕੇ ਆਪਣੇ ਲੈਵਲ ਜ਼ਰੂਰ ਚੈੱਕ ਕਰਾਓ। ਹਰ 6 ਮਹੀਨੇ ਬਾਅਦ ਆਪਣਾ ਆਇਰਨ ਜ਼ਰੂਰ ਚੈੱਕ ਕਰਾਓ, CBC ਜ਼ਰੂਰ ਕਰਾਓ, B12 ਫੋਲਿਕ ਐਸਿਡ, ਐਸੇ ਜਿਹੜੇ ਆਪਣੇ ਟੈਸਟ ਨੇ ਉਹ ਲਾਜ਼ਮੀ ਕਰਵਾਓ।
ਔਰ ਟਰੀਟਮੈਂਟ ਜਿਹੜਾ ਵੇ ਇਲਾਜ ਕਿਸ ਤਰ੍ਹਾਂ ਹੁੰਦਾ ਹੈ, ਉਹੀ ਦੋ ਚੀਜ਼ਾਂ ਹੁੰਦੀਆਂ ਨੇ। ਨੰਬਰ 1 ਹੈ ਕਿ ਤੁਸੀਂ ਆਪਣੀ ਡਾਈਟ ਨੂੰ ਸਹੀ ਕਰੋ, ਐਸੀਆਂ ਚੀਜ਼ਾਂ ਲਵੋ, ਐਸੀ ਗ਼ਜ਼ਾ ਖਾਓ ਜਿਹਦੇ 'ਚ B12 ਔਰ ਫੋਲਿਕ ਐਸਿਡ ਜ਼ਿਆਦਾ ਹੁੰਦੇ ਨੇ। ਔਰ ਇਹਦੇ 'ਤੇ ਨੈਕਸਟ ਵੀਡੀਓ 'ਚ ਮੈਂ ਇਹਦੇ 'ਤੇ ਜਿਹੜਾ ਵੇ ਇਹਨਾਂ ਵਾਈਟਮਿਨਸ ਵਿੱਚ ਐਸੀ ਡਾਈਟ ਜੋ ਕਿ ਜਿਹਦੇ 'ਚ B12 ਔਰ ਫੋਲਿਕ ਐਸਿਡ ਬਹੁਤ ਜ਼ਿਆਦਾ ਹੁੰਦਾ ਹੈ, ਉਹ ਮੈਂ ਇੱਕ ਪੂਰੀ ਵੀਡੀਓ ਬਣਾ ਰਹੀ ਹਾਂ ਕਿਉਂਕਿ ਉਹ ਥੋੜ੍ਹਾ ਜਿਹਾ ਡੀਟੇਲ ਹੈ ਔਰ ਉਹਦੇ ਨਾਲ ਵੀਡੀਓ ਲੰਬੀ ਹੋ ਜਾਏਗੀ। ਅਤੇ ਮੈਂ ਨੈਕਸਟ ਵੀਡੀਓ ਸ਼ੇਅਰ ਕਰਾਂਗੀ ਪੂਰਾ ਜੋ ਡਾਈਟਰੀ ਇਹਦੇ ਫੈਕਟਰਸ ਨੇ ਔਰ ਕਿਸ ਤਰ੍ਹਾਂ ਹੈਲਪ ਕਰਦਾ। ਦੂਸਰਾ ਮੈਡੀਸਨਸ ਹੁੰਦੀਆਂ ਨੇ। ਮੈਡੀਸਨਸ ਦੋ ਫਾਰਮਸ ਹੁੰਦੀਆਂ ਨੇ, ਇੱਕ ਸਾਡੇ ਕੋਲ ਟੈਬਲੇਟਸ ਹੁੰਦੀਆਂ ਨੇ, ਦੂਸਰੇ ਇੰਜੈਕਸ਼ਨਸ ਹੁੰਦੇ ਨੇ। ਇੰਜੈਕਸ਼ਨਸ ਵਿੱਚ ਇੱਕ ਜੋ ਬਹੁਤ ਕਾਮਨ ਹੈ, ਟੈਬਲੇਟਸ ਵੀ ਮਿਲਦੀਆਂ ਨੇ, ਮੈਥੀਕੋਬਾਲ ਦੇ ਨਾਂ ਨਾਲ ਆਉਂਦੀਆਂ ਨੇ, ਜੋ ਕਿ B12 ਹੁੰਦਾ, ਲੇਕਿਨ ਉਹ ਫੋਲਿਕ ਐਸਿਡ ਨੂੰ ਨਹੀਂ ਕਵਰ ਕਰਦਾ। ਫੋਲਿਕ ਐਸਿਡ ਦੀਆਂ ਅਲੱਗ ਟੈਬਲੇਟਸ ਨੇ ਔਰ B12 ਦੀਆਂ ਅਲੱਗ ਨੇ। ਇਹਦੇ ਇਲਾਵਾ ਇਹ ਵੇ ਕਿ ਸੀਰਪਸ ਹੁੰਦੇ ਨੇ ਬੱਚਿਆਂ ਵਾਸਤੇ। ਔਰ ਅੱਜ ਕੱਲ੍ਹ ਜੋ ਦੋ ਨਵੀਆਂ ਚੀਜ਼ਾਂ ਆਈਆਂ ਨੇ ਉਹ ਨੇ ਨੇਜ਼ਲ ਸਪਰੇਜ਼ ਵੀ ਮਿਲਦੇ ਨੇ। ਅਗਰ ਤੁਸੀਂ ਇਹਦਾ ਦੇਖੋ ਤਾਂ B12 ਦਾ ਨੇਜ਼ਲ ਸਪਰੇ ਵੀ ਆ ਗਿਆ। ਔਰ ਇੱਕ ਅੱਜ ਕੱਲ੍ਹ ਚੀਜ਼ ਜੋ ਬਹੁਤ ਕਾਮਨ ਆ ਰਹੀ ਹੋਵੇ, ਗਮੀਜ਼। ਔਰ ਮੈਂ ਗਮੀਜ਼ ਬਿਲਕੁਲ ਰਿਕਮੈਂਡ ਨਹੀਂ ਕਰਾਂਗੀ। ਮੈਂ ਗਮੀਜ਼ ਕਿਉਂ ਰਿਕਮੈਂਡ ਨਹੀਂ ਕਰਾਂਗੀ, ਕਿਉਂਕਿ ਗਮੀਜ਼ ਜਿਹੜੀਆਂ ਨੇ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਸ਼ੂਗਰ ਦਾ ਇਸਤੇਮਾਲ ਕੀਤਾ ਜਾਂਦਾ, ਬਹੁਤ ਜ਼ਿਆਦਾ ਚੀਨੀ ਦਾ ਇਸਤੇਮਾਲ ਕੀਤਾ ਜਾਂਦਾ ਹੈ। ਔਰ ਉਹ ਅਕਸਰ ਜਿਹੜਾ ਵੇ ਉਹਦੇ ਨਾਲ ਸਾਈਡ ਇਫੈਕਟਸ ਆਉਣਾ ਸ਼ੁਰੂ ਹੋ ਜਾਂਦੇ ਨੇ। ਅਤੇ ਕੋਸ਼ਿਸ਼ ਕਰੋ ਕਿ ਅਗਰ ਬੱਚਿਆਂ ਨੂੰ ਵੀ ਮੈਂ ਇਹੀ ਸੁਜੈਸਟ ਕਰਾਂਗੀ ਕਿ ਤੁਸੀਂ ਸੀਰਪਸ ਦਾ ਇਸਤੇਮਾਲ ਕਰੋ, ਤੁਸੀਂ ਗਮੀਜ਼ ਦਾ ਇਸਤੇਮਾਲ ਕਰੋ। ਔਰ ਇਹਦੇ ਇਲਾਵਾ ਤੁਸੀਂ ਨੇਜ਼ਲ ਸਪਰੇਜ਼ ਯੂਜ਼ ਕਰ ਸਕਦੇ ਹੋ, ਜੋ ਕਿ ਬਹੁਤ ਇੱਕ ਅਗੇਨ ਬਹੁਤ ਅੱਛੀ ਇੱਕ ਚੀਜ਼ ਆ ਗਈ। ਇਹਨਾਂ ਚੀਜ਼ਾਂ ਦਾ ਤੁਸੀਂ ਇਸਤੇਮਾਲ ਕਰੋ। ਜਾਂ ਬਹੁਤ ਅਗਰ ਕਿਸੇ ਨੂੰ ਜ਼ਿਆਦਾ ਡੈਫੀਸ਼ੀਐਂਸੀ ਕਮੀ ਹੋ ਗਈ ਹੈ ਤਾਂ ਜ਼ਾਹਿਰੀ ਗੱਲ ਉਹਦੇ ਵਿੱਚ ਤੁਹਾਨੂੰ ਇੰਜੈਕਸ਼ਨਸ ਵੀ ਲੈਣੇ ਪੈਂਦੇ ਨੇ, ਗੋਲੀਆਂ ਵਗੈਰਾ ਐਸੀਆਂ ਚੀਜ਼ਾਂ ਲੈਣੀਆਂ ਪੈਂਦੀਆਂ। ਲੇਕਿਨ ਅਗਰ ਥੋੜ੍ਹੀ ਬਹੁਤ ਹੈ ਤਾਂ ਤੁਸੀਂ ਨੇਜ਼ਲ ਸਪਰੇ ਲੈ ਲਓ। ਬੱਚਿਆਂ ਨੂੰ ਤੁਸੀਂ ਸੀਰਪਸ ਇਸਤੇਮਾਲ ਕਰੋ। ਗਮੀਜ਼ ਅਗਰ ਮੈਂ ਰਿਕਮੈਂਡ ਨਹੀਂ ਕਰਦੀ, ਲੇਕਿਨ ਅਗਰ ਤੁਸੀਂ ਲੈ ਸਕਦੇ ਹੋ ਤਾਂ ਗਮੀਜ਼ ਵੀ ਇੱਕ ਆਪਸ਼ਨ ਹੈ। ਹੁਣ ਦੇਖਦੇ ਹਾਂ ਕਿ ਪੂਰੀ ਦੁਨੀਆ 'ਚ ਕਿਤਨੇ ਕੇਸਿਸ ਹੈ। ਪੂਰੀ ਦੁਨੀਆ 'ਚ ਆਇਰਨ ਡੈਫੀਸ਼ੀਐਂਸੀ ਦੇ ਤਾਂ ਬਹੁਤ ਜ਼ਿਆਦਾ ਕੇਸਿਸ ਨੇ। ਵਾਈਟਮਿਨਸ ਦੀ ਡੈਫੀਸ਼ੀਐਂਸੀ ਹੈ ਉਹਦੇ ਵੀ ਬਹੁਤ ਜ਼ਿਆਦਾ ਕੇਸਿਸ ਨੇ, ਲੇਕਿਨ ਐਗਜ਼ੈਕਟ ਮੇਰੇ ਕੋਲ ਫਿਗਰ ਨਹੀਂ ਹੈ ਇਸ ਵਕਤ। ਲੇਕਿਨ ਇਹ ਵੇ ਕਿ ਵਾਈਟਮਿਨਸ ਦੀ ਕਮੀ ਵੀ ਇੱਕ ਬਹੁਤ ਲਾਰਜ ਨੰਬਰ ਹੈ, ਬਹੁਤ ਜ਼ਿਆਦਾ ਨੰਬਰ ਹੈ ਪੂਰੀ ਦੁਨੀਆ 'ਚ। ਖਾਸ ਤੌਰ 'ਤੇ ਜੋ ਖਵਾਤੀਨ ਹੁੰਦੀਆਂ ਨੇ, ਖਾਸ ਤੌਰ 'ਤੇ ਜੋ ਪ੍ਰੈਗਨੈਂਟ ਔਰ ਬ੍ਰੈਸਟ ਫੀਡਿੰਗ ਜੋ ਮਦਰਸ ਹੁੰਦੀਆਂ ਨੇ, ਉਹਨਾਂ 'ਚ ਬਹੁਤ ਜ਼ਿਆਦਾ ਇਹ ਡੈਫੀਸ਼ੀਐਂਸੀ ਦੇਖੀ ਜਾਂਦੀ ਹੈ। ਇਹਦੇ ਇਲਾਵਾ ਜੋ ਯੰਗ ਬੱਚੇ ਹੁੰਦੇ ਨੇ, ਬੱਚੀਆਂ ਹੁੰਦੀਆਂ ਨੇ, ਉਹਨਾਂ 'ਚ ਹੁੰਦੀ ਹੈ। ਔਰ ਉਹਦੀ ਵਜ੍ਹਾ ਕੀ ਹੁੰਦੀ ਹੈ ਕਿ ਬੱਚੇ ਜਿਹੜੇ ਨੇ ਉਹ ਜੰਕ ਫੂਡ ਦੀ ਤਰਫ ਉਹਨਾਂ ਦਾ ਜ਼ਿਆਦਾ ਰੁਝਾਨ ਹੁੰਦਾ ਹੈ। ਜੋ ਅੱਛੀ ਹੈਲਦੀ ਡਾਈਟ ਹੈ ਉਹ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਇਤਨੀ ਪਸੰਦ ਨਹੀਂ ਹੁੰਦੀ। ਅਤੇ ਇਸ ਵਜ੍ਹਾ ਤੋਂ ਜਿਹੜਾ ਉਹਦੀ ਵਾਈਟਮਿਨਸ ਜਿਹੜੇ ਨੇ ਉਹਨਾਂ ਦੀ ਕਮੀ ਜਿਹੜੀ ਹੈ ਬੱਚਿਆਂ 'ਚ ਹੋ ਜਾਂਦੀ ਹੈ। ਅਤੇ ਕੋਸ਼ਿਸ਼ ਇਹੀ ਕਰੋ ਕਿ ਤੁਸੀਂ ਬੱਚਿਆਂ ਦੀ ਔਰ ਆਪਣੀ ਜਿਹੜੀ ਡਾਈਟ ਇਤਨੀ ਅੱਛੀ ਬਣਾ ਦਿਓ ਕਿ ਉਹਨਾਂ ਨੂੰ ਕਮੀ ਨਾ ਹੋਏ। ਔਰ ਅਗਰ ਕਮੀ ਹੋ ਗਈ ਹੈ ਤਾਂ ਫਿਰ ਤੁਸੀਂ ਆਪਣੇ ਡਾਕਟਰਸ ਦੇ ਨਾਲ ਰਜੂਅ ਕਰੋ ਔਰ ਬਰ ਵਕਤ ਜਿਹੜਾ ਵੀ ਤਸ਼ਖੀਸ ਕਰਾਓ ਔਰ ਇਲਾਜ ਕਰਵਾਓ। ਔਰ ਫਿਰ ਉਹੀ ਕਿ ਅੱਛੀ ਡਾਈਟ ਔਰ ਅਗਰ ਜ਼ਰੂਰਤ ਹੈ ਤਾਂ ਨਾਲ ਉਹਦੇ ਤੁਸੀਂ ਮੈਡੀਸਨ ਦਾ ਇਸਤੇਮਾਲ ਕਰ ਸਕਦੇ ਹੋ। ਅਤੇ ਇਹ ਸੀ ਅੱਜ ਦੀ ਸਾਡੀ ਵੀਡੀਓ। ਔਰ ਉਮੀਦ ਹੈ ਕਿ ਤੁਹਾਨੂੰ ਕੁਛ ਨਾ ਕੁਛ ਤਾਂ ਜ਼ਰੂਰ ਸਮਝ ਆਈ ਹੋਏਗੀ। ਔਰ ਅਗਰ ਕੋਈ ਸਵਾਲ ਹੈ, ਕੁਛ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਉਹ ਨੀਚੇ ਤੁਸੀਂ ਕਮੈਂਟਸ ਬਾਕਸ ਵਿੱਚ ਪੁੱਛ ਸਕਦੇ ਹੋ। ਔਰ ਕੋਸ਼ਿਸ਼ ਕਰੋ ਕਿ ਤੁਸੀਂ ਇਹਨੂੰ ਆਪਣੇ ਫੈਮਿਲੀ ਦੇ ਨਾਲ, ਫਰੈਂਡਸ ਦੇ ਨਾਲ ਜ਼ਰੂਰ ਸ਼ੇਅਰ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਜਿਹੜੇ ਨੇ ਇਹਦੇ ਤੋਂ ਫ਼ਾਇਦਾ ਉਠਾ ਸਕਣ। ਔਰ ਇਨਸ਼ਾ ਅੱਲਾਹ ਤਾਲਾ ਭਰਪੂਰ ਫ਼ਾਇਦਾ ਹੋਏ। ਔਰ ਕੋਈ ਕੁਐਸਚਨ ਹੈ, ਕੋਈ ਸਵਾਲ ਹੈ, ਤੁਸੀਂ ਕਮੈਂਟਸ ਬਾਕਸ ਵਿੱਚ ਪੁੱਛ ਸਕਦੇ ਹੋ। ਔਰ ਅਸੀਂ ਮਿਲਦੇ ਹਾਂ ਆਪਣੀ ਅਗਲੀ ਵੀਡੀਓ 'ਚ।